ਤਾਂ ਕਿ ਮਰਨ ਤੋਂ ਬਾਅਦ ਬੰਦੇ ਦਾ ਕੀ ਹੁੰਦਾ ਜਾਂ ਮਰਨ ਤੋਂ ਪਹਿਲਾਂ ਕੀ ਸੀ ਜਾਂ ਕੀ ਨਹੀਂ ਹੋਣਾ, ਇੱਕ ਜ਼ਿੰਦਗੀ ਦਿੱਤੀ ਹੈ ਰੱਬ ਨੇ। ਸੋ ਉਸ ਜ਼ਿੰਦਗੀ ਦਾ ਤੁਸੀਂ ਬੈਸਟ ਆਊਟਪੁੱਟ, ਔਰ ਤੁਸੀਂ ਜਿਹੜੇ ਇੱਥੇ ਬੈਠੇ ਹੋ, ਮੈਂ ਕਹਿੰਦੀ ਹਾਂ ਬਹੁਤ ਖੁਸ਼ਕਿਸਮਤ ਇਨਸਾਨ ਹੋ। ਕਈ ਵਾਰ ਜਦੋਂ ਕੋਈ ਦਿਵਾਲ ਜਾਂ ਕੁਛ ਅਜਿਹਾ ਹੁੰਦਾ ਤਾਂ ਅਸੀਂ ਸਲਮ ਏਰੀਆਜ਼ ਵਿੱਚ ਜਾਂਦੇ ਹਾਂ, ਤੁਸੀਂ ਜੇ ਉਹਨਾਂ ਬੱਚਿਆਂ ਨੂੰ ਉਹਨਾਂ ਲੋਕਾਂ ਨੂੰ ਦੇਖੋ ਜਿਨ੍ਹਾਂ ਨੇ ਸ਼ਾਇਦ ਉੱਥੇ ਹੀ ਝੁੱਗੀਆਂ 'ਚ ਪੈਦਾ ਹੋਇਆ ਤੇ ਸ਼ਾਇਦ ਉੱਥੇ ਹੀ ਮਰ ਜਾਣਾ ਉਹਨਾਂ ਨੇ, ਤੇ ਤੁਸੀਂ ਇੰਨੇ ਖੁਸ਼ਕਿਸਮਤ ਹੋ ਜੋ ਅੱਜ ਇੱਥੇ ਇਸ ਕਮਰੇ 'ਚ ਬੈਠੇ ਹੋ ਤੇ ਸਾਨੂੰ ਸਾਰਿਆਂ ਨੂੰ ਸੁਣ ਰਹੇ ਹੋ, ਔਰ ਇਸ ਲਾਇਕ ਹੋ ਵੀ ਤੁਸੀਂ ਇੱਥੇ ਬੈਠ ਸਕੋ। ਤੁਸੀਂ ਪੜ੍ਹ ਰਹੇ ਹੋ, ਤੁਹਾਨੂੰ ਐਜੂਕੇਸ਼ਨ ਮਿਲ ਰਹੀ ਹੈ, ਜ਼ਿੰਦਗੀ ਦੀ ਸਭ ਤੋਂ ਮਹਿੰਗੀ ਚੀਜ਼ ਤੁਸੀਂ ਲੈ ਰਹੇ ਹੋ ਐਜੂਕੇਸ਼ਨ, ਤੇ ਸੰਸਕਾਰ ਤੁਹਾਡੇ ਘਰਦਿਆਂ ਨੇ ਤੁਹਾਨੂੰ ਦਿੱਤੇ ਹੋਣਗੇ, ਤੁਸੀਂ ਇੰਨੇ ਖੁਸ਼ਕਿਸਮਤ ਹੋ। ਸੋ ਇਹ ਜ਼ਰੂਰੀ ਹੈ ਵੀ ਆਪਾਂ ਨੂੰ ਜਿਹੜੀ ਜ਼ਿੰਦਗੀ ਮਿਲੀ ਹੈ ਉਹਦੇ ਵਿੱਚ ਪਹਿਲਾਂ ਤਾਂ ਆਪਾਂ ਗ੍ਰੇਟਫੁਲ ਹੋਣਾ ਸਿੱਖੀਏ। ਆਪਾਂ ਕਈ ਵਾਰੀ ਸ਼ਿਕਾਇਤਾਂ ਹੀ ਕਰਦੇ ਰਹਿ ਜਾਂਦੇ ਹਾਂ, ਕ੍ਰਿਟੀਸਾਈਜ਼ ਹੀ ਕਰਦੇ ਰਹਿ ਜਾਂਦੇ ਹਾਂ, ਆਪਾਂ ਗ੍ਰੇਟਫੁਲ ਹੀ ਨਹੀਂ ਹੁੰਦੇ। ਸੋ ਪਹਿਲਾਂ ਤਾਂ ਗ੍ਰੇਟਫੁਲ ਹੋਣਾ ਸਿੱਖੀਏ ਵੀ ਅੱਜ ਆਪਾਂ ਇੱਥੇ ਬੈਠੇ ਹਾਂ, ਇਹ ਜ਼ਿੰਦਗੀ ਮੈਨੂੰ ਰੱਬ ਨੇ ਦਿੱਤੀ ਹੈ, ਬੜਾ ਅੱਛਾ ਘਰ ਪਰਿਵਾਰ, ਖਾਣ ਨੂੰ ਰੋਟੀ ਹੈ, ਕੱਪੜਾ ਹੈ, ਸਭ ਕੁਛ ਹੈ, ਹੁਣ ਮੈਂ ਇਸ ਜ਼ਿੰਦਗੀ ਦਾ ਕਰਨਾ ਕੀ ਹੈ। ਤੁਸੀਂ ਇੰਨਾ ਐਗਜ਼ਾਮਪਲ ਸੈੱਟ ਕਰੋ, ਆਪਣੇ ਕੋਲ ਕਿੰਨੇ ਐਗਜ਼ਾਮਪਲਸ ਹੈ ਦੇਖਣ ਲਈ। ਕਈ ਵਾਰ ਜ਼ਰੂਰੀ ਨਹੀਂ ਵੀ ਕੋਈ ਫੇਮਸ ਬੰਦਾ ਹੀ ਤੁਹਾਡਾ ਰੋਲ ਮਾਡਲ ਹੋ ਸਕਦਾ, ਕੋਈ ਆਮ ਇਨਸਾਨ ਵੀ ਤੁਹਾਡਾ ਰੋਲ ਮਾਡਲ ਹੋ ਸਕਦਾ। ਕਈ ਵਾਰੀ ਹੋ ਸਕਦਾ ਤੁਹਾਡੇ ਘਰੇ 'ਚ ਕੰਮ ਕਰਦੀ ਹੈ ਲੇਡੀ, ਉਹ ਇੰਨੀ ਮਿਹਨਤ ਨਾਲ ਕੰਮ ਕਰ ਰਹੀ ਹੈ, ਆਪਣੇ ਬੱਚਿਆਂ ਨੂੰ ਪਾਲਦੀ ਹੈ, ਕਿੰਨੀਆਂ ਮੁਸ਼ਕਿਲਾਂ ਹੁੰਦੀਆਂ ਉਹਦੀ ਜ਼ਿੰਦਗੀ ਵਿੱਚ, ਉਹਦੇ ਤੋਂ ਵੀ ਤੁਸੀਂ ਮੋਟੀਵੇਟ ਹੋ ਸਕਦੇ ਹੋ। ਮੋਟੀਵੇਸ਼ਨ ਆਪਣੇ ਚਾਰੇ ਪਾਸੇ ਹੈ, ਜ਼ਰੂਰੀ ਨਹੀਂ ਵੀ ਆਪਾਂ ਕਿਸੇ ਉੱਚੇ ਬੰਦੇ ਨੂੰ ਮਿਲਾਂਗੇ ਫਿਰ ਹੀ ਮੋਟੀਵੇਟ ਹੋਵਾਂਗੇ। ਮੋਟੀਵੇਸ਼ਨ ਹਰ ਪਾਸੇ ਹੈ, ਇੰਸਪੀਰੇਸ਼ਨ ਹਰ ਪਾਸੇ ਹੈ, ਤੁਸੀਂ ਦੇਖਣਾ ਵੀ ਤੁਸੀਂ ਆਪਣੇ ਆਪ ਨੂੰ ਕਿੰਨਾ ਉੱਚਾ ਚੱਕਣਾ। ਜ਼ਰੂਰ ਮੰਜ਼ਿਲ ਤੱਕ ਪਹੁੰਚੋ, ਉੱਚੇ ਅਹੁਦਿਆਂ ਤੱਕ ਜਾਓ, ਪਰ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹੋ। ਸੋ ਇਹ ਸਾਰੀਆਂ ਚੀਜ਼ਾਂ, ਅਗਰ ਆਪਾਂ ਕਿਸੇ ਵੀ ਬੁਰਾਈ ਦੀ ਗੱਲ ਕਰਦੇ ਹਾਂ ਨਾ, ਉਹ ਆਪਾਂ ਨਾ ਤਾਂ ਆਪਾਂ ਇਕੱਲੀ ਸਰਕਾਰ 'ਤੇ ਸਿੱਟ ਸਕਦੇ ਹਾਂ, ਨਾ ਕਿਸੇ ਐਡਮਿਨਿਸਟ੍ਰੇਸ਼ਨ 'ਤੇ ਸਿੱਟ ਸਕਦੇ ਹਾਂ, ਉਹ ਇੱਕ ਜਦੋਂ ਜਿੱਤ ਵੀ ਹੁੰਦੀ ਹੈ ਉਦੋਂ ਵੀ ਮਿਲ ਕੇ ਹੁੰਦੀ ਹੈ, ਜਦੋਂ ਫੇਲੀਅਰ ਵੀ ਹੁੰਦਾ ਨਾ ਕਿਸੇ ਚੀਜ਼ ਵਿੱਚ ਤਾਂ ਉਹ ਵੀ ਇੱਕ ਸਮਾਜਿਕ ਫੇਲੀਅਰ ਹੀ ਹੁੰਦਾ ਕਿਤੇ ਨਾ ਕਿਤੇ। ਮੇਰੇ ਤੋਂ ਪਹਿਲਾਂ ਸਾਰੇ ਜਾਣੇ ਬੋਲ ਕੇ ਚਲੇ ਗਏ ਆ, ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋ ਗਈਆਂ, ਟੈਕਨੋਲੋਜੀ ਆ ਗਈ, ਪਰ ਉਹਦੇ ਵਿੱਚ ਵੀ ਆਪਾਂ ਕਿਹੜੀ ਚੀਜ਼ ਚੰਗੀ ਚੀਜ਼ ਨੂੰ ਲੈਣਾ, ਨੈਗੇਟਿਵ ਨੂੰ ਰੱਖ ਦੇਣਾ, ਉਹ ਆਪਣੇ 'ਤੇ ਡਿਪੈਂਡ ਕਰਦਾ। ਹਰ ਚੀਜ਼ ਜਦੋਂ ਕੁਛ ਆਉਂਦੀ ਹੈ ਨਵੀਂ ਤਾਂ ਆਪਾਂ ਹਮੇਸ਼ਾ ਉਹਦੇ ਪਿੱਛੇ ਪੈ ਜਾਂਦੇ ਹਾਂ, ਪਰ ਆਪਾਂ ਦੇਖਣਾ ਵੀ ਆਪਾਂ ਪੋਜ਼ਿਟਿਵ ਚੀਜ਼ਾਂ ਵੱਲ ਜਾਣਾ ਜਾਂ ਉਹਦੇ ਨੈਗੇਟਿਵ ਚੀਜ਼ਾਂ ਵੱਲ ਜਾਣਾ, ਮੋਬਾਈਲ ਦੀ ਗੱਲ ਕਰ ਲਈਏ ਜਾਂ ਹੋਰ ਟੈਕਨੋਲੋਜੀ ਦੀ ਗੱਲ ਕਰ ਲਈਏ। ਸੋ ਜ਼ਰੂਰੀ ਇਹ ਵੀ ਜਿਹੜੀ ਇੱਕ ਲਾਈਫ ਤੁਹਾਨੂੰ ਮਿਲੀ ਹੈ ਉਸਦਾ ਬੈਸਟ ਪੋਸੀਬਲ ਯੂਜ਼ ਕਰੋ, ਤੁਸੀਂ ਪ੍ਰਿਵਿਲੇਜਡ ਹੋ। ਆਪਾਂ ਸਾਰੇ ਪ੍ਰਿਵਿਲੇਜ ਦਾ ਵੀ ਆਪਾਂ ਅੱਜ ਇਸ ਕਮਰੇ 'ਚ ਬੈਠੇ ਹਾਂ, ਗੱਲਬਾਤ ਕਰ ਰਹੇ ਹਾਂ, ਇਹ ਮੌਕਾ ਆਪਾਂ ਨੂੰ ਮਿਲ ਰਿਹਾ। ਇੱਥੇ ਵੀ ਕਿਸੇ ਨੇ ਲਿਖਿਆ ਹੋਇਆ, ਮੈਨੂੰ ਨਾਮ ਨਹੀਂ ਯਾਦ, ਸ਼ਾਇਦ ਕਿਸੇ ਮੈਨੂੰ ਤੋਂ ਇਹਨਾਂ ਤੋਂ ਕੋਈ ਦੱਸ ਸਕੂਗਾ, ਉਹਨਾਂ ਨੇ ਲਿਖਿਆ ਸੀ ਵੀ ਕਹਾਣੀ ਸ਼ੁਰੂ ਹੋਈ ਹੈ ਤੋ ਖਤਮ ਵੀ ਹੋਗੀ, ਮਤਲਬ ਜ਼ਿੰਦਗੀ ਮਿਲੀ ਹੈ ਤਾਂ ਖਤਮ ਵੀ ਹੋਊਗੀ, ਕਿਰਦਾਰ ਕਾਬਿਲ ਹੋਈ ਤੋਂ ਯਾਦ ਰੱਖੇ ਜਾਣਗੇ। ਸੋ ਮਰ ਤਾਂ ਜਾਣਗੇ ਸਾਰਿਆਂ ਨੂੰ, ਪੈਦਾ ਹੋਏ ਆ ਮਰ ਵੀ ਜਾਣਾ, ਕੁਛ ਜ਼ਿੰਦਗੀ